ਸੀ ਵੀ ਉਹ 5 ਪੇਟੀਆਂ ਆ ਗਿਆ ਆ ਜਾਂਦਾ ਕਿੱਥੇ ਆ ਜਾਊਗਾ ਹੈ ਆਇਆ ਤੁਹਾਨੂੰ ਦਾ 5 ਪੇਟੀਆਂ ਨੂੰ ਕੰਟੀ ਮਾਰ ਲੈਣਾ ਦੱਸ ਕੇ ਪੈਸੇ ਲੈਣਾ ਦਾ ਕਿੰਨੇ ਲੈਣਾ ਫਿਰ ਉਹਨੇ ਪੈਸੇ ਲੈ ਆਣਾ ਨਹੀਂ ਨਾ ਹੀ ਹੋਣਾ ਕਰੇ ਨਾ ਇੱਕ ਵਾਰੀ ਵੀਡੀਓ ਬਣਾ ਲਈਏ ਫਿਰ ਕਰ ਲਈਏ ਲੋਇਆ ਕਰਨਾ ਇਹਨੂੰ ਕਿਆ ਫੋਨ ਕਰ ਇਹਦੇ ਕੋਲ ਨਹੀਂ ਆ ਇਹਨਾਂ ਦਾ ਚੱਲਣਾ